अपने चैनल करना सबसक्राइब और बेल आइकन का बटन जरा जरूर दबा लेना ताकि आवन आई नवी तो नवी वीडियो जी भरावान तक आसानी पहुंच सके। वीडियो जी बना लगे वीडियो इस तरह है गुजरात रोड निकलता पुराना डिंगा रोड उस रोड आना पिंड आमदा चेचिया चेचिया तो रस्ता ढलता के एक किलोमीटर तो बाद जनाब इन्हों का पिंड आमदा यही इन्होंने लोकेशन है। बाकी जी गलबात है डंगर के और सारी चला भाई गुजेर ना कर लें पूछ लेंगे कि किनिया ने झोटिया जीडिया जिन्हें वीडियो च लाड़िया ने झोटिया वेख लड़िया ने। अगली गलबात जी जेडे जेडे भरा पसंद आवे नंबर स्क्रीन से लग जाने राबता करके अपना सौदा जेडा जो बैन कर लेना वार अज सोमवार है तारीख भी बनती है पंजी महीना बारवा 2023। बाकी अला बक रखे खैर पहला तबीयत जरा ना वीडियो करने जी शुरू चलो तका लें ठीक है बकाया 6 मजा ने वेरी गुड जड़िया वीडियो जी ठीक हो गया। लो जी भाई गुशेर झोटिया आ जानिया ने भरावा के सामने है ना कोई पहलन भी झोटी नहीं पहलन भाई को नहीं है ठीक है समझ कोई लोजना ने कोई त्रीजे सो ने पहलन माई पहलन नहीं है पहलन जी ठीक हो गया जी। लो जी भाई गुशेर एक बार सलाम तो करो जी अपने जान आया सारे भरावान मेरी तरफ चोखा चोखा सलाम है जी जिथे जिथे भी आए ने सोटी बार भरा ने उन्होंने भी दूजिया ने भी मेरी तरफ चोखा चोखा सलाम है। दूजा एक राजा मुन्ना शकरीले तो जी ओ पिछली बारी पहलन चोटी भी लेके गए ने ठीक है तोड़ा सलाम भी दे के गए जी ठीक हो गया जी। राजा मुन्ना जनाब शकरीला शरीफ जेड़ा है ना बिल्कुल लो जी वालेकुम सलाम जी राजा साहब चाहत मोहब्बत जेड़ा है ना शुक्रिया दे गल पर एक नाम दा बंदा है पखवाल दा ठीक है एक माजो जेड़ी पहले नंबर ते लाई सी ना जी एक को भी लेके गए ने ओ भी तोड़ा सलाम ए नेक नाम दा है नेक नेक को नवा दे ने नाम दा मन जी ठीक हो गया। लो जी वालेकुम सलाम जी नेक साहब जेड़ा नाम दूजे दे फोन करके पुछा सोने दे ठीक हो गया जी। लो जी भाई गुशेर करिए वीडियो शुरू जी करो केड़ी लानी जी नंबर एक ते ऐ ला लो केड़ा ऐ लानी है ना लो जी खोलो जी आ जाओ जफर बहुत जेड़ा ना नंबर एक झोटी जेड़ा ना बुला लो एक बारी झोटी तक आए ते बाकी लेने देने जेड़ा ना ते नसीब ने लो जी अज दी वीडियो दे विच झोटियां दे 7 ने मौजूद जिन्ना जो एक भी की है और 6 जड़ियां ने ना खड़िया ने जिन्हां दा मुल लाना भरावां नूं तकाणियां ने भाई गुशेर ते सारियां खड़ियां है ना ਜੇ ਸਾਰੀਆਂ ਮੱਝਾਂ ਸੂਈਆਂ ਨੇ ਤੇ ਸਾਰੀਆਂ ਹੀ ਦਸਾਂ ਦਿਹਾੜਿਆਂ ਤੋਂ ਅੰਦਰ ਅੰਦਰ ਸੂਈਆਂ ਵੈਰੀ ਗੁੱਡ ਜੀ ਕੱਚੀਆਂ ਸੂਈਆਂ ਬਿਲਕੁਲ ਕੱਚੀਆਂ ਸੂਈਆਂ ਨੇ ਕੋਈ ਮਾਈ ਵੀ ਦਸਾਂ ਦਿਹਾੜਿਆਂ ਤੋਂ ਬਾਹਰ ਸੂਈ ਜੀ ਠੀਕ ਹੋ ਗਿਆ ਜੀ। ਲੋ ਜੀ ਮਾਸ਼ਾਅੱਲਾ ਪਹਿਲਾਂ ਝੋਟੀ ਜਿਹੜੀ ਹੈ ਨਾ ਨੰਬਰ 1 ਤੇ ਸੋਜੀ ਜੀ ਆ ਗਈ ਹੈ ਝੋਟੀ ਜਿਹੜੀ ਹੈ ਨਾ ਦੂਜੇ ਨੇ ਨਾ ਭਾਈ ਦੂਜੇ ਜੀ ਠੀਕ ਹੋ ਗਿਆ ਜੀ ਦੂਜੇ ਜਿਹੜਾ ਹੈ ਨਾ ਤੇ ਝੋਟੀ ਹੈ ਭਾਈ ਗੁਸ਼ੇਰ ਕਿੰਨੇ ਦਿਨ ਹੋ ਗਏ ਜੇ ਨਾ ਸੋਏ ਆ ਇਹਨੂੰ ਭਾਈ ਜੀ ਅੰਦਾਜ਼ੇ ਨਾਲ 7-8 ਦਿਨ ਹੋ ਗਏ ਜੇ ਸੂਈ ਨੂੰ ਠੀਕ ਹੋ ਗਿਆ ਜੀ ਮਗਰ ਇਹਦੇ ਕੱਟਾ ਜੇ ਲੋ ਜੀ ਬੱਚਾ ਮਗਰ ਇਹਦੇ ਜਨਾਬ ਕੱਟਾ 7 ਤੋਂ 8 ਦਿਨ ਦੀ ਜਿਹੜਾ ਹੈ ਨਾ ਇਹ ਜਨਾਬ ਝੋਟੀ ਸੂਈ ਹੈ ਤੇ ਪਸ਼ਮ ਫਿਰ ਰੋਏ ਰੰਗੀ ਗਿਆ ਮੈਂ ਕਹਿੰਦਾ ਜੀ ਪਸ਼ਮ ਵੀ ਵੇਖ ਲੈਣ ਥਣ ਖੇੜਾ ਵੀ ਵੇਖ ਲੈਣ ਲਿਬਾਸ ਵੀ ਵੇਖ ਲੈਣ ਜੀ ਬਿਲਕੁਲ ਤੇ ਭਰਾਵਾਂ ਦੇ ਸਾਹਮਣੇ ਚਰਕੀ ਚਾਰੂ ਚੰਗੀ ਹੈ ਠੀਕ ਹੋ ਗਿਆ ਲਾਚਵਾ ਚੰਗੀਆਂ ਧਾਰਾਂ ਕੱਚੀ ਹੋ ਕੇ ਮਾਈ ਕੋਲ ਠੀਕ ਤੇ ਧਾਰਾਂ ਚੰਗੀਆਂ ਜੀ ਠੀਕ ਹੋ ਗਿਆ ਜੀ। ਲੋ ਜੀ ਭਾਈ ਗੁਸ਼ੇਰ ਇੰਨਾ ਕੁ ਦੁੱਧ ਹੱਥਾਂ ਤੇ ਠੀਕ ਹੋ ਗਿਆ ਜਿਹੜਾ ਦੁੱਧ ਚੋਰ ਹੀ ਜਾ ਨਾ ਜੀ ਇਹ 9 ਤੋਂ 10 ਕਿਲੋ ਦੁੱਧ ਝੋਟੀ ਕੋਲ ਚੋਰ ਹੀ ਠੀਕ ਹੋ ਗਿਆ ਜੀ ਚਵਾਈ ਵਾਲਾ ਲੋ ਜੀ 9 ਤੋਂ 10 ਕਿਲੋ ਜਿਹੜਾ ਹੈ ਨਾ ਝੋਟੀ ਕੋਲ ਚਵਾਈ ਵਾਲਾ ਜਿਹੜਾ ਹੈ ਨਾ ਇਹ ਦੁੱਧ ਹੈ ਨਾ ਇਹ ਸੁਣਾ ਬੱਚਾ ਜਾ ਇਹ ਕੱਟਾ ਜੀ ਠੀਕ ਹੋ ਗਿਆ। ਚਲੋ ਪਹਿਲਾਂ ਇੱਕ ਵਾਰੀ ਝੋਟੀ ਤਕਾ ਲੈਣ ਜੋ ਤੇ ਫਿਰ ਬੱਚਾ ਜਿਹੜਾ ਹੈ ਨਾ ਇਹ ਵੀ ਬਲਾਲ ਵਹਾ ਸਕਦਾ ਤੇ ਕੋਈ ਜਿਹੜੀ ਹੈ ਨਾ ਇਹ ਚੈੱਕ ਕਰ ਲੈਣੀ ਹੈ ਅੱਖਾਂ ਚੈੱਕ ਕਰਨੀਆਂ ਨੇ ਦੋਵੇਂ ਜਿਹੜਾ ਹੈ ਨਾ
लिबास जिहड़ा बलाल भरावां नूं तका सड़ना लिबास का जिहड़ा शौक है ना भरावां ने कर लेना 9-10 किलो दुध दस्सिया कहना 9-10 किलो दुध चवाई आला पाई है कल मझां आईयां ने जिहड़ा मौके ते है दुध ओह फिर दस्सी वेरी गुड जी जिहड़ा पूरा करा लै जिहड़ा पूरा करा लै जी ठीक हो गलो जी भाई गुचेर बिस्मिल्ला पढ़ो जी नंबर इहदी झोटी किसे भरा नूं पसंद आवे ना ये जनाब ने किन्ने दी झोटी दे सकनी है भाई जी किसे भी भरा दे झोटी आ जे पसंद जी मुल लाण नूं भावे बंदा 4 लाख रुपया लाए फायदा कोई नी माल लिया वेचण वास्ते जी बिलकुल अजे समझ ठीक है भाई दे सड़ां दे 3 लाख ते 45,000 दी पक्की झोटी जा रा जी आ तेरे दूजे से भरा नूं पसंद आवे लो जी 3,40,000 ते 45,000 रुपये की जनाब झोटी दे सकनी है दूजे नंबर जिहड़ी है ना जी 1 किलो जी बलाल बाऊ जिहड़ा ना बच्चा जिहड़ा ना नाल ही तका सड़ना कट्टा मैं कहना माल भी भरा वेख लैण मुल भी वेख लैण ते दूजा एक होर गल है जी के मेरियां मझां टाइम उत्ते खड़ियां होणगियां मेरियां मझां डाके विच नहीं होण वेरी गुड जी जितों भी कोई भरा आवेगा ना टाइमो टाइम किसी तरह जिहड़ा है इसे तरह मझां कमला देना जी ठीक है खड़ियां होणगियां लो जी अगे आके जी झोटी जिहड़ी है ना नंबर 2 जिहड़ा है ना उस वेले फिर नजारा ही कर छड़दी है वेल भरा बुला लगे वहां छक को नहीं छड़दा कि लम्मी है मज जी बिलकुल लाम जेड़ा है ना ये चेक कर लेना फिर ਹਣ ਜਿਹੜਾ ਹੈ ਨਾ ਝੋਟੀ ਨੂੰ ਬੇਕੀਮਤਾ ਜਿਹਾ ਲੱਗਿਆ ਤੇ ਪਸਮ ਕੇ ਕਿੱਲਾ ਠੋਕਦੀ ਹੈ ਮੈਂ ਕਹਿੰਦਾ ਬਹੁਤ ਬਹੁਤ ਹੀ ਸੋਹਣਾ ਪਸਮਾ ਤੇ ਚਵਾ ਮਾਈ ਦਾ ਵੇਦਾ ਬਹੁਤ ਚੰਗੀ ਮੱਝ ਹੋਵੇ ਦੀ ਜਿਸ ਬੰਦੇ ਚੋਣੀ ਚੁਣੀ ਹੈ ਨਾ ਠੀਕ ਹੈ ਬਹੁਤ ਚੰਗੀ ਜੀ ਮੱਝ ਹੋਵੇ ਜੀ ਠੀਕ ਹੋ ਗਿਆ ਜੀ ਮਗਰ ਕੱਟਾ ਸੀ ਕੱਟੀ ਜੇ ਪਾਈ ਨੇ ਤੇ ਮਗਰ ਨਹੀਂ ਕੱਟਾ ਜੀ ਲੋ ਜੀ ਮਗਰ ਇਹਦੇ ਵੀ ਜਿਹੜਾ ਹੈ ਨਾ ਜਨਾਬ ਕੱਟਾ ਜਿਹੜਾ ਹੈ ਨਾ ਬਈ ਗੁਸ਼ੇਰ ਕਿੰਨਾ ਕੁ ਦੂਜ ਇਸ ਟਾਈਮ ਝੋਟੀ ਕੋਲੇ ਇਸ ਟਾਈਮ ਭਾਈ ਜੀ ਜਿਹੜਾ ਦੁੱਧ ਚੋਲੀ ਦਾ ਜਨੇ ਦੇ ਕੋਲੇ ਚੋਈ ਵਾਲਾ ਚੋਈ ਵਾਲਾ ਦੁੱਧ ਵੇਦਾ 11 ਕਿਲੋ ਮੌਕੇ ਤੇ ਅੱਜ 5-6 ਦਿਨਾਂ ਦੀ ਸਹੀ ਠੀਕ ਹੋ ਗਿਆ ਲੋ ਜੀ ਚੋਈ ਵਾਲਾ ਦੁੱਧ ਜਿਹੜਾ ਹੈ ਨਾ 11 ਕਿਲੋ ਲੇਕਿਨ ਇਹਦਾ 11 ਕਿਲੋ ਨਾਲ ਤਲਕ ਕੋ ਨਹੀਂ ਜੇ ਠੀਕ ਹੋ ਗਿਆ ਜੀ ਲੇਕਿਨ ਅਸੀਂ ਜਿਹੜਾ ਚੋਇਆ ਜੇ ਉਹ ਵੀ ਦੱਸਨੇ ਆ ਜਿਹੜਾ ਪੂਰਾ ਕਰਾ ਜਿਹੜਾ ਪੂਰਾ ਕਰਾ ਲੈਣਾ ਸਵੇਰ ਸ਼ਾਮ ਨੂੰ ਭਰਾ ਆ ਜਾਣਾ ਹੈ ਨਾ ਜੀ ਬਿਲਕੁਲ ਪੂਰਾ ਕਰਾ ਲੈਣਾ ਉਹ ਵੀ ਦੱਸਦੇ ਜੀ ਠੀਕ ਹੋ ਗਿਆ ਜੀ ਲੋ ਜੀ ਪਸ਼ਮ ਇਹਦੇ ਵੀ ਚੈੱਕ ਕਰ ਲੈਣੀ ਹੈ ਮੈਂ ਕਹਿੰਦਾ ਪਸ਼ਮ ਚੈੱਕ ਕਰਨ ਵੇਲ ਝੋਟੀ ਦੀ ਚੈੱਕ ਕਰਨ ਜੀ ਬਿਲਕੁਲ ਹਣ ਲਿਬਾਸ ਚੈੱਕ ਕਰਨ ਮਾਸ਼ਾਅੱਲਾ ਥਣ ਤੋਰਾ ਤੇ ਮੋਟ ਪੋਟ ਤੇ ਫਿਰ ਲਿਬਾਸ ਜਿਹੜਾ ਹੈ ਨਾ ਇਹ ਝੋਟੀ ਦਾ ਭਰਾਵਾਂ ਨੇ ਚੈੱਕ ਕਰ ਲੈਣੇ ਤੋਰੋ ਜੀ ਜਾਫਰ ਬਹੁਤ ਜਿਹੜਾ ਨੇ ਇੱਕ ਵਾਰੀ ਬਲਾਲ ਨੂੰ ਲਿਬਾਸ ਔਰ ਥਣ ਜਿਹੜਾ ਹੈ ਨਾ ਇਹ ਝੋਟੀ ਦਾ ਵਖਾਣ ਦਿਓ ਮਾਸ਼ਾਅੱਲਾ ਜੀ ਦੂਜਨ ਜਿਹੜਾ ਝੋਟੀ ਹੈ ਨੰਬਰ 2 ਦਾ ਜਿਹੜਾ ਹੈ ਨਾ ਇਹ ਝੋਟੀ ਬਲਾਲ ਪਿਆ ਤਕਾਂਦਾ ਵੇਲ ਹਾਈਟ ਪੁੱਠਾ ਅੱਡੀ ਮੈਂ ਕਹਿੰਦਾ ਭਾਈ ਸਾਰੀਆਂ ਮੱਝਾਂ ਐਡੀਆਂ ਲੰਮੀਆਂ ਹੀ ਨਹੀਂ ਹੁੰਦੀਆਂ ਜੀ ਬਿਲਕੁਲ ਮਾਸ਼ਾਅੱਲਾ ਜੀ ਲੋ ਜੀ ਭਾਈ ਗੁਸ਼ੇਰ ਇਹ ਝੋਟੀ ਕਿਸੇ ਭਰਾ ਨੂੰ ਪਸੰਦ ਆਵੇ ਜਨਾਬ ਨੇ ਕਿੰਨੇ ਦੀ ਝੋਟੀ ਦੇ ਸਕਣੀ ਹੈ ਭਾਈ ਇਹ ਕਿਸੇ ਭਰਾ ਦੇ ਵੀ ਝੋਟੀ ਆ ਜੇ ਨਾ ਪਸੰਦ ਜੀ ਉਹਨ ਝੋਟੀ ਪੱਕੀ ਪੀੜੀ ਦੇ ਸੜਾਂ ਦੇ 3,95,000 ਜਾ ਰਾਜੀ ਆ ਤੇਰੇ ਦੂਜੇ ਭਰਾ ਨੂੰ ਪਸੰਦ ਆਵੇ ਲੋ ਜੀ 3,90,000 ਤੇ 5,95,000 ਰੁਪਈਏ ਦੀ ਜਿਹੜਾ ਹੈ ਨਾ ਇਹ ਝੋਟੀ ਦੇ ਸੜਨੀ ਹੈ ਨੰਬਰ ਜਿਹੜੀ ਹੈ ਜੀ ਜਨਾਬ 2 ਲੋ ਜੀ ਅੱਗੇ ਜਾਓ ਜੀ ਜਾਫਰ ਬਾਊ ਜਿਹੜਾ ਹੈ ਨਾ ਇਹ ਨੰਬਰ ਜਿਹੜੀ ਹੈ ਨਾ ਜੀ 3 ਮਾਸ਼ਾਅੱਲਾ ਜੀ ਲੋ ਜੀ ਭਾਈ ਗੁਸ਼ੇਰ ਅੱਗੇ ਆ ਕੇ ਜੀ ਝੋਟੀ ਨੰਬਰ ਜਿਹੜੀ ਹੈ ਨਾ 3 ਅੱਖਾਂ ਚੈੱਕ ਕਰ ਲੈਣੀਆਂ ਨੇ ਝੋਟੀ ਦੀਆਂ ਤੇ ਸਿੰਘ ਜੈਨੂਅਨ ਹੋਵੇਗਾ ਝੋਟੀ ਦਾ ਪਾਵਰਫੁਲ ਵਹਾ ਸੜੀਓ ਤੇ ਚਵਾ ਖਣ ਨਾਲ ਵੀ ਬਹੁਤਾ ਸੋਹਣਾ ਇੰਜ ਦਾ ਚਵਾ ਵੇਦਾ ਤੇ ਮਗਰ ਭਾਈ ਜੀ ਇਹਦੇ ਕੱਟੀ ਜੀ ਮਾਸ਼ਾਅੱਲਾ ਜੀ 2 ਹੋ ਗਈਆਂ ਨਾ ਮਗਰ ਇਹਦੇ ਕੱਟੀ ਜੇ ਪਿਛਲੇ ਪੈਰ ਜਿਹੜਾ ਨਾ ਦੋਵੇ ਇਹ ਝੋਟੀ ਦੇ ਜਨਾਬ ਧੁੱਚੇ ਨੇ ਹਾਈਟ ਵੇਲ ਜਿਹੜੀ ਹੈ ਨਾ ਇਸ ਝੋਟੀ ਦੀ ਚੈੱਕ ਕਰਨੀ ਭਾਈ ਗੁਸ਼ੇਰ ਕਿੰਨੇ ਦਿਨਾਂ ਦੀ ਝੋਟੀ ਸੂਈ ਹੈ ਇਹਦੀ ਭਾਈ ਅੱਜ ਤੋਂ 7-8 ਦਿਨਾਂ ਦੀ ਸੂਈ ਠੀਕ ਹੋ ਗਿਆ ਮਗਰ ਇਹਦੇ ਭਾਈ ਕੱਟੀ ਜੀ ਠੀਕ ਹੋ ਗਿਆ ਜੀ 7-8 ਦਿਨ ਦੀ ਜਿਹੜਾ ਨਾ ਸੂਈ ਹੈ ਬੱਚਾ ਮਗਰ ਇਹਦੇ ਜਨਾਬ ਕੱਟੀ ਹੈ ਕਿਉਂਕਿ ਨੰਬਰ 1 ਔਰ ਨੰਬਰ 2 ਦੇ ਮਗਰ ਕੱਟਾ ਨੰਬਰ 3 ਦੇ ਮਗਰ ਜਿਹੜਾ ਨਾ ਇਹ ਕੱਟੀ ਹੈ ਤੇ ਫਿਰ ਮਾਸ਼ਾਅੱਲਾ ਥਣ ਦੋਰਾ
ਔਰ ਮੁੱਠ ਮੁੱਠ ਜਿਹੜਾ ਨਾ ਝੋਟੀ ਨੂੰ ਖਾਣ ਲੱਗੇ ਆ ਭਾਈ ਗੁਸ਼ੇਰ ਕਿੰਨਾ ਕੁ ਦੁੱਧ ਇਸ ਟਾਈਮ ਤੇ ਥੱਲੇ ਕਿੰਨੀ ਹੈ ਇਸ ਟਾਈਮ ਭਾਈ ਜੀ ਜਿਹੜਾ ਦੁੱਧ ਚੋਣ ਵਾਲਾ ਜੇ ਨਾ ਇਹ ਮਾਈ ਕੋਲੇ 12 ਕਿਲੋ ਆਇਆ ਠੀਕ ਹੋ ਗਿਆ ਜੀ ਚੁਆਈ ਵਾਲਾ ਚੁਆਈ ਵਾਲਾ ਦੁੱਧ ਇਸ ਵੇ ਮੋਕੇ ਤੇ ਮਾਈ ਕੋ 12 ਕਿਲੋ ਹੋ ਗਿਆ ਜੀ ਇੱਕ ਥਣ ਬੱਚੇ ਨੂੰ ਚਾਹੀਏ ਇੱਕ ਥਣ ਅਸੀਂ ਕੱਢੀ ਨੂੰ ਪਿਆ ਆ ਜੀ ਠੀਕ ਹੈ ਤੇ ਤਰੇ ਥਣ ਫੜ ਕੇ ਚੋਏ ਜੀ ਤਰੋਂ ਥਣਾਂ ਦਾ ਜਿਹੜਾ ਨਾ 12 ਲੀਟਰ ਤੇ ਕੱਚੀ ਸੂਈ ਕੋਲੇ ਜਿਹੜਾ ਨਾ ਹਾਜ਼ਰ ਮੋਕਿਆ ਦੁੱਧ ਹੈ ਤੇ ਮੈਲਾ ਹੀ ਹੈ ਝੋਟੀ ਨੇ ਸੱਟਣਾ ਜੀ ਮੈਲਾ ਹੀ ਹੈ ਸੱਟਣਾ ਜੀ ਠੀਕ ਹੋ ਗਿਆ ਜੀ ਜਿਹੜਾ ਵੀ ਭਰਾ ਲੈ ਕੇ ਜਾਏਗਾ ਮੈਲਾ ਜਿਹੜਾ ਹੈ ਨਾ ਥਣ ਛਣ ਝੋਟੀ ਦਾ ਵਹਾ ਮਾਸ਼ਾਅੱਲਾ ਲਿਬਾਸ ਤੇ ਥਣ ਦੀ ਜਿਹੜਾ ਨਾ ਇਹ ਤਸੱਲੀ ਜਿਹੜੀ ਹੈ ਨਾ ਇਹ ਕਰਾ ਸਕਣੀ ਹੈ ਤੇ ਫਿਰ ਟੈਮੋ ਟੈਮ ਜਿਹੜਾ ਹੈ ਨਾ ਇਹ ਝੋਟੀ ਇਸੇ ਤਰ੍ਹਾਂ ਹੋਵੇਗੀ ਜਿਸੋ ਵੀ ਕੋਈ ਭਰਾ ਆਵੇਗਾ ਲੋ ਜੀ ਭਾਈ ਗੁਰਸ਼ੇਰ ਤੇ ਲਾਲੇ ਦੀ ਜਾਨ ਝੋਟੀ ਨੰਬਰ ਜਿਹੜੀ 3 ਹੈ ਨਾ ਇਹ ਜਨਾਬ ਨੇ ਕਿੰਨੇ ਦੀ ਝੋਟੀ ਦੇ ਸਕਣੀ ਹੈ ਇਹ ਕਿਸੇ ਵੀ ਭਰਾ ਦੇ ਭਾਈ ਜੀ ਸ਼ਾਨ ਆ ਜਾਏ ਨਾ ਝੋਟੀ ਪਸੰਦ ਜੀ ਉਹਨੂੰ ਝੋਟੀ ਦੇ ਸੜਾਂ ਦੇ 4,30,000 ਜ਼ਿਆਦਾ ਤੇਰੇ ਤੋਂ ਜਿਸ ਭਰਾ ਨੂੰ ਪਸੰਦ ਆਵੇ ਲੋ ਜੀ 4,30,000 ਰੁਪਏ ਦੀ ਝੋਟੀ ਦੀ ਡਿਮਾਂਡ ਹੈ ਆਏ ਬੰਦੇ ਦੀ ਕਸਰ ਜਿਹੜਾ ਹੈ ਨਾ ਜ਼ਰੂਰ ਹੋਵੇਗੀ ਪਿਆਰ ਮੁਹੱਬਤ ਹੈ ਨਾ ਜ਼ਰੂਰ ਹੋਵੇਗਾ ਇਹੀ ਜੇ ਨਾ ਕੱਟੀ ਇਹਦੀ ਕੱਟੀ ਵਿਖਾਓ ਜੇ ਨਾਲ ਹੀ ਜਿਹੜਾ ਨਾ ਬੱਚੇ ਜਿਹੜੇ ਨੇ ਨਾ ਜਿਦਾ ਜਿਦਾ ਹੈ ਨਾਲ ਹੀ ਜਿਹੜਾ ਨਾ ਇਹ ਕਵਰ ਕਰਨੀ ਲੋ ਜੇ 3 ਜਿਹੜੀਆਂ ਨੇ ਨਾ ਇਹ ਮੁਕੰਮਲ ਹੋ ਗਈਆਂ ਨੇ ਆਏ ਦੀ ਕਦਰ ਜ਼ਰੂਰ ਹੋਵੇਗੀ ਪਿਆਰ ਮੁਹੱਬਤ ਜਿਹੜਾ ਹੈ ਨਾ ਭਾਈ ਬਹੁਤ ਚੰਗੀ ਮੱਝ ਹੈ ਬਹੁਤ ਹੀ ਚੰਗੀ ਮੱਝ ਹੈ ਜਿਹੜਾ ਅਸੀਂ ਚੋਇਆ ਅਸੀਂ ਉਹ ਪੇ ਦੱਸਨੇ ਆ ਠੀਕ ਹੋ ਗਿਆ ਜਨਾਬ ਸਮਝ ਇਹਨਾਂ ਮੱਝਾਂ ਇਹ ਸਫਰ ਦੀਆਂ ਕੁੱਟੀਆਂ ਫੰਡੀਆਂ ਕੋ ਠੰਡ ਛਾਂਡੇ ਮੱਝਾਂ ਕੋਲੇ ਜਿਹੜਾ ਆ ਅਸੀਂ ਉਹ ਪੇ ਦੱਸਨੇ ਆ ਇਸ ਦੁੱਧ ਨੇ ਇਹਨਾਂ ਦਾ ਤਲਕ ਨਹੀਂ ਤਲਕ ਕੋ ਨਹੀਂ ਇਹਨਾਂ ਮੱਝਾਂ ਤੇ 2-4 ਦਿਹਾੜੇ ਕਿਰੇ ਖਲੋਣਾ ਹੈ ਤੇ ਫੇਰ ਮੱਝਾਂ ਦੁੱਧ ਤੇ ਪੈਣਾ ਇਹਨਾਂ ਮੱਝਾਂ ਕਿੱਲਾ ਛਿੱਲਾ ਫੜਨਾ ਜੀ ਬਿਲਕੁਲ ਫਿਰ ਇਨਸ਼ਾਅੱਲਾ ਇਹਨਾਂ ਨੇ ਵਧਣਾ ਜਿਹੜਾ ਲੈ ਉਹ ਜੀ ਅੱਗੇ ਖੋਲੋ ਜੀ ਜਾਫਰ ਬਹੁ ਜਿਹੜਾ ਨਾ ਤੇ ਨੰਬਰ ਜਿਹੜੀ ਇਹਨਾਂ ਜੀ ਝੋਟੀ ਆ ਗਈ ਜੀ 4 ਮਾਸ਼ਾਅੱਲਾ ਜੀ ਪਛਮ ਚੈੱਕ ਕਰਨੀ ਹੈ ਝੋਟੀ ਦੇ ਪੂਰੇ ਜਿਸਮ ਪੂਰੀ ਜੱਤਣ ਮੱਝ ਹੋਵੇ ਦੀ ਪੂਰੀ ਜੱਤਣ ਚੱਪਾ ਚੱਪਾ ਜਿਹੜਾ ਨਾ ਇਹ ਪੂਰੇ ਜਿਸਮ ਤੇ ਜਿਹੜਾ ਨਾ ਤੇ ਮਾਸ਼ਾਅੱਲਾ ਦੇ ਪਛਮ ਜਿਹੜਾ ਇਹ ਫਿਰ ਛੱਤ ਜਿਹੜਾ ਨਾ ਇਹ ਮੱਝ ਦਾ ਚੈੱਕ ਕਰਨਾ ਬਰਾਬਰ ਬੱਸੀ ਧੁਨੀ ਕੋਲੀ ਜਿਹੜੀ ਹੈ ਨਾ ਇਹ ਚੈੱਕ ਕਰਨੀ ਹੈ ਭਾਈ ਗੁਰਸ਼ੇਰ ਭਰਾਵਾਂ ਨੂੰ ਦੱਸਦੀ ਬਿਲਾਲ ਵਹਾਣ ਤੇ ਸ਼ੱਕ ਕੋ ਨੀ ਛੱਡਣ ਬਿਲਕੁਲ ਪੁੜੇ ਨੀ ਚੁੱਕੇ ਪੁੜੇ ਨੀ ਸੀ ਚੁੱਕੇ ਦੋ ਹੀ ਚੁਆਈਆਂ ਕੀਤੀਆਂ ਨੇ ਤੀਜੀ ਇਹ ਹੁਣ ਕਰਨੀ ਹੈ ਲਾਪ ਸਮਾਜ ਚੁਆ ਚੰਗਾ ਹੋਵੇ ਦਾ ਨਸਲ ਜਾਤ ਭਰਾਵਾਂ ਦੇ ਸਾਹਮਣੇ ਵੇ ਅੱਖਾਂ ਇੱਕੋ ਜਿਹੀਆਂ ਬਣਦੀਆਂ ਸਿੰਗੀ ਚੰਗੀ ਹੈ ਵੰਡ ਵੇਤਰ ਚੰਗੀ ਹੈ ਕੱਟੀ ਤੇ ਖਲੋਣ ਦੇ ਸੂ ਇਹਦੇ ਵੀ ਮਗਰ ਕੱਟੀ ਹੈ ਨਾ ਜਾਂ ਇਹਦੇ ਵੀ ਮਗਰ ਕੱਟੀ ਹੈ ਠੀਕ ਹੋ ਗਿਆ ਲੋ ਜੀ ਇਹਦੇ ਵੀ ਮਗਰ ਜਿਹੜਾ ਨਾ ਇਹਦੀਆਂ ਇਹ ਭਾਈ ਦੋ ਹੀ ਚੁਆਈਆਂ ਇੱਕ ਬੋਲੀ ਤੇ ਇੱਕ ਬੋਲਾ ਠੀਕ ਹੋ ਗਿਆ ਜੀ ਤੀਸਰੀ ਚੁਆਈ ਕਰਨੀ ਹੈ ਤੀਸਰੀ ਚੁਆਈ ਹੈ ਲੋ ਜੀ ਭਾਈ ਗੁਰਸ਼ੇਰ ਪਹਿਲੀ ਚੁਆਈ ਚ ਬੋਲੀ ਕਿੰਨੀ ਕੁ ਚੋਈ ਹੈ ਇਹਦੇ ਕੋਲੋਂ ਪਹਿਲੀ ਚੁਆਈ ਤੇ ਭਾਈ ਜਿਹੜੀ ਬੋਲੀ ਚੋਈ ਹੈ ਨਾ ਜੀ ਇੱਕ 9-10 ਕਿਲੋ ਚੋਈ ਹੈ ਠੀਕ ਹੈ ਦੂਜੀ ਚੁਆਈ ਤੇ ਸ਼ਾਮੀ ਜਿਹੜੀ ਚੋਈ ਹੈ ਨਾ ਜੀ ਇੱਕ 4 ਕੁ ਸੇਰ 3.5-4 ਸੇਰ ਬੋਲਾ ਸੜੀ ਭਰਾਵਾਂ ਨੂੰ ਤੀਸਰੀ ਚੁਆਈ ਜਿਹੜਾ ਹੈ ਨਾ ਇਹ ਕਰਨੀ ਹੈ ਤੇ ਤੀਸਰੀ ਚੁਆਈ ਚ ਮਾਸ਼ਾਅੱਲਾ 11-12 ਲੀਟਰ ਜਿਹੜਾ ਹੈ ਨਾ ਇਹ ਝੋਟੀ ਕੋਲੇ ਬੋਲਾ ਮੌਜੂਦ ਹੈ ਫਿਰ ਬਟਨ ਜਿਹੜਾ ਹੈ ਨਾ ਇਹ ਝੋਟੀ ਦੇ ਚੈੱਕ ਕਰ ਲੈਣੇ ਨੇ ਮਾਸ਼ਾਅੱਲਾ ਨਸਲ ਜਿਹੜੀ ਹੈ ਨਾ ਇਹ ਝੋਟੀ ਦੀ ਭਰਾਵਾਂ ਨੇ ਚੈੱਕ ਕਰਨੀ ਹੈ ਖਾਣ ਜਿਹੜੇ ਨੇ ਇਸ ਝੋਟੀ ਦੇ ਵੀ ਜਿਹੜਾ ਹੈ ਨਾ ਮੈਂ ਕਹਿੰਦਾ ਕੋਈ ਵੀ ਮੱਝ ਹੈ ਨਾ ਜੀ ਸਾਰੀਆਂ ਮੱਝਾਂ ਦੇ ਪੂਰੇ ਪਾਵਰਫੁਲ ਥਣ ਹੋਣਗੇ ਤੇ ਮੋਟੇ ਚੁਆ ਹੋਣਗੇ ਬਰੀਕ ਚੁਆ ਨਹੀਂ ਹੋਣਗੇ ਵੈਰੀ ਗੁੱਡ ਜੀ ਜਿਸ ਤਰ੍ਹਾਂ ਥਣ ਹੋਣਗੇ ਇਸੇ ਤਰ੍ਹਾਂ ਚੁਆ ਹੋਣਗੇ ਇਸੇ ਤਰ੍ਹਾਂ ਚੁਆ ਹੋਣਦੇ ਤੇ ਪਛਮ ਭਰਾਵਾਂ ਦੇ ਸਾਹਮਣੇ ਜੀ ਬਿਲਕੁਲ ਥਾਣੇ ਨੂੰ ਜਿਹੜੇ ਨਾ ਭਾਈ ਗੁਰਸ਼ੇਰ ਕਲਬੀ ਥਾਣ ਲੱਗਦੇ ਆ ਕਹਿੰਦਾ ਇਸੇ ਤਰ੍ਹਾਂ ਜੇ ਭਾਈਆ ਮੈਂ ਸਮਾਜ ਦੇ ਚੁਆ ਥੱਲੇ ਬਵੀ ਦਾ ਨਾ ਜੀ ਪੂਰਾ ਨਜ਼ਾਰਾ ਮਾਸ਼ਾਅੱਲਾ ਜੀ ਲੋ ਜੀ ਭਾਈ ਗੁਰਸ਼ੇਰ ਝੋਟੀ ਜਿਹੜੀ ਹੈ ਨਾ ਤੇ ਜਨਾਬ ਕਿਸੇ ਭਰਾ ਨੂੰ ਪਸੰਦ ਆਵੇ ਨਾ ਪਛਮ ਵਾਲੀ ਇਹ ਕਿੰਨੇ ਦੀ ਝੋਟੀ ਦੇ ਸਕਦੇ ਕਿਸੇ ਵੀ ਭਰਾ ਦੇ ਝੋਟੀ ਭਾਈ ਜੀ ਥਾਣ ਆ ਜਾਏ ਨਾ ਪਸੰਦ ਜੀ ਉਹਨੂੰ ਝੋਟੀ ਦੇ ਸੜਾਂ ਦੇ 4,15,000 ਤੇਰੇ ਦੂਜੇ ਭਰਾ ਨੂੰ ਪਸੰਦ ਆਵੇ ਲੋ ਜੀ 4,15,000 ਰੁਪਏ ਦੀ ਝੋਟੀ ਜਿਹੜਾ ਹੈ ਨਾ
तीसरे सू मालकां दस्या ठीक है मज भरावां दे सामने वी जी ठीक है आइए समझो जी जेड़े बंदे दोधी ने या गवाल आले ने मज लेनी है ना इंशाल्लाह ओदे वास्ते हुक्म अल्लाह दे नाल सोना वेदा जी मौके ते मजी कोले अज सात तो अठ दिन हो गए ने सुई नू जी मौके ते मजी कोले 14 तो 15 सिर दुध सारी माई कोले माशाल्लाह जी माई दुध वाली देखना मजी दा कुछ होरे जी थल्ले बह के भाईया भांडा धर के चोना मज दा को होरे नूर अल्लाह को मैं कहना इस तरह दी मज वेदी इंशाल्लाह मज रत सट के ना जी 10 सेरी बाल्टी माई टाइम दी लाए करे माशाल्लाह जी क्योंकि दो चवाइया माई दिया कीतियां ने आइए समझ इंशाल्लाह हुक्म अल्लाह दे नाल माई 10 किलो दी बाल्टी टाइम दी लाए अल्लाह दे हुक्म नाल जेड़ा है ना मज दूध वाली है ते गवाल वाली है गवाल वाली मगर जेड़ा भी बंदा दोधी है ना आइए समझो कदे याद करे ता मज मजा ओदे कोले होर भी अमल दियां पर जेड़े ए मज चौक उठिया ना ते फिर वखरा ही नजारा वे गाक बन जे मैं कहना इंशाल्लाह हुक्म अल्लाह जेड़ा भी भरा लेके जाएगा ना जी नंबर जेड़ी है ना 5 कारोबार करता है ईमानदारी की गल दूजिया डंगर ओ कोल होंगे पर मेरी मज सवाया ही आवे करे वेरी गुड जी जेड़ा भी भरा लैके जाएगा तसली बलाल ने करा सनी लो जी लाल दी जान जनाब किन्ने दी मज जेड़ी गवाल आली दे सनी किसी भी भरा दे मज आ जाए ना भाई पसंद मज ओनू दे सड़ा दे 3,83,000 रुपया जा तेरे तो मज भी वेख ਲੈਣ ਤੇ ਹੁਕਮ ਅੱਲਾ ਦੇ ਨਾਲ ਮੁੱਲ ਵੀ ਵੇਖ ਲੈਣ ਤੇ ਗਵਾਲ ਦੇ ਵਿੱਚ ਜਿਹੜੇ ਮੇਰਾ ਇਹ ਵਾਅਦਾ ਹੈ ਭਰਾਵਾਂ ਨਾਲ ਜਿਸ ਵੀ ਜਣੇ ਮਾਈ ਗਵਾਲ ਦੇ ਵਿੱਚ ਰੱਖਣੀ ਹੈ ਨਾ ਤੇ ਜਿਹੜੇ ਮੈਂ ਚੌਕ ਉੱਠ ਕੇ ਮੈਨੂੰ ਦਵਾ ਨਾ ਸੁਣ ਦਿੱਤੀ ਤੇ ਤਾਂ ਫਿਰ ਦੇਣ ਲੈਣ ਦਾ ਸਫੈਦ ਸਵਾਲ ਤੇਰੇ ਤੋਂ ਇੰਜ ਦੀ ਮੱਝ ਜਿਹੜਾ ਹੈ ਨਾ ਲਿਓ ਜੀ ਅੱਗੇ ਖੋਲੋ ਜੀ ਨੰਬਰ ਜਿਹੜੀ ਹੈ ਨਾ ਇਹ 6 ਜਿਹੜਾ ਲਓ ਜੀ 5 ਜਿਹੜੀਆਂ ਨੇ ਨਾ ਇਹ ਮੁਕੰਮਲ ਹੋ ਗਈਆਂ ਨੇ ਅੱਗੇ ਆ ਗਈ ਮੱਝ ਨੰਬਰ ਜਿਹੜੀ ਹੈ ਨਾ 6 ਲੈਣੇ ਦੇਣੇ ਜਿਹੜਾ ਹੈ ਨਾ ਨਸੀਬ ਨੇ ਮੱਝ ਜਿਹੜੀ ਹੈ ਨਾ ਵੇਖ ਲੈਣੀ ਹੈ ਭਰਾਵਾਂ ਨੇ ਨਜਾ ਕੇ ਜਿਹੜਾ ਹੈ ਨਾ ਅਗਲੀ ਗੱਲ ਜਿਹੜੀ ਹੈ ਉਹ ਇਹ ਨਸੀਬਾਂ ਦੀ ਜਿਹੜੇ ਭਰਾ ਦੇ ਨਸੀਬਾਂ ਚ ਹੋਈ ਨਾ ਉਸ ਭਰਾ ਨੇ ਮੱਝ ਲੈ ਜਾਣੀ ਮਾਸ਼ਾਅੱਲਾ ਆਈ ਤੇ ਵੇਲ ਛੱਤ ਮੱਝੀ ਦਾ ਜਿਹੜਾ ਹੈ ਨਾ ਇਹ ਭਰਾਵਾਂ ਨੇ ਚੈੱਕ ਕਰਨਾ ਕਾਨੇ ਹਾਰ ਜਿਹੜਾ ਹੈ ਨਾ ਇਹ ਬਰਾਬਰ ਮਾਸ਼ਾਅੱਲਾ ਜੀ ਫਿਰ ਪੱਖੀ ਚੈੱਕ ਕਰ ਲੈਣੀ ਹੈ ਮਾਸ਼ਾਅੱਲਾ ਆਈ ਵੀ ਚੈੱਕ ਕਰਨੀ ਹੈ ਮੈਂ ਕਹਿੰਦਾ ਇਹ ਵੱਡੀ ਮੱਝ ਹੋ ਕੇ ਮੱਝੀ ਚੈੱਕ ਕਰਨ ਮਾਈ ਦੀ ਵੇਲ ਚੈੱਕ ਕਰਨ ਨਸਲ ਜ਼ਾਤ ਭਰਾ ਚੈੱਕ ਕਰਨ ਜੀ ਬਿਲਕੁਲ ਤੇ ਫਿਰ ਮਾਸ਼ਾਅੱਲਾ ਪੁੱਠਾ ਜਿਹੜਾ ਮੈਂ ਕਹਿੰਦਾ ਪੁੱਠਾ ਫਿਰ ਇਨਸ਼ਾਅੱਲਾ ਹੁਕਮ ਅੱਲਾ ਦੇ ਨਾਲ ਲਿਬਾਸ ਮਾਈ ਦਾ ਕਿੰਨਾ ਚੜਾ ਜੀ ਖੇਲ ਮਾਈ ਦਾ ਕਿੰਨਾ ਹੈ ਮਾਸ਼ਾਅੱਲਾ ਖੇਲਾ ਚੈੱਕ ਕਰਨਾ ਕਿ ਚੋਵਾ ਸਾਡਾ ਤੋਂ ਦੂਜੀ ਇੱਕ ਹੋਰ ਗੱਲ ਹੈ ਨਾ ਭਾਈ ਜੀ ਬੰਦੇ ਮੂੰਹ ਨਾਲ ਆਖਦੇ ਨੇ ਮੱਝ ਉਹ ਜਿਹੜੀ ਪਰਸੋਂ ਦੀ ਸੂ ਪਈ ਹੈ ਜੀ ਬਿਲਕੁਲ ਇਨਸ਼ਾਅੱਲਾ ਹੁਕਮ ਅੱਲਾ ਦੇ ਨਾਲ ਦੋ ਸੂਵੇ ਚੋਈ ਵੇਖੀ ਹੈ ਠੀਕ ਹੋ ਗਿਆ ਆਈਏ ਸਮਝ ਘਰੇ ਦੀ ਮੱਝ ਕੋ ਮੁੱਲ ਕੋ ਨਹੀਂ ਖਰੀਦੀ ਠੀਕ ਹੈ ਜਨਾਬ ਗੱਲ ਦੀ ਸਮਝ ਆਉਂਦੀ ਪਈ ਤੇ ਇਸ ਮੱਝੀ ਦਾ ਕੰਮ ਹੈ 10 ਤੋਂ 11 ਕਿਲੋ ਦੁੱਧ ਮਾਏ ਨੇ ਟਾਈਮ ਹੁੰਦਾ ਲਾਉਂਦੀ ਹੈ ਇਹਨੇ ਲਾਏ ਆ ਦੋ ਸੂਵੇ ਰੁਟੀਨ ਨਾਲ ਤੇ ਫਿਰ 16 ਤੋਂ 17 ਮਹੀਨੇ ਲਗਾਤਾਰ ਜਿਹੜਾ ਰੱਤ ਸੱਟ ਕੇ ਸ਼ੁਰੂ ਕਰਨਾ ਸੋ ਨਾ ਠੀਕ ਹੈ 16 ਤੋਂ 17 ਮਹੀਨੇ ਉਹ ਹੀ ਟੱਕ ਧਰੀ ਰੱਖਣਾ ਇੱਕ ਹੀ ਟੱਕ ਜੇ ਮਿਲਣਾ ਸੋ ਇੱਕ ਹੀ ਟੱਕ ਜੇ 10 ਤੋਂ 11 ਕਿਲੋ ਇਹਨੇ ਟਾਈਮ ਦਾ ਬਾਅਦ ਟਾਈਮ ਦਾ ਮੇਰੀ ਗੱਲ ਸੁਣੋ ਦੋ ਸੂਵੇ ਭਈਆ ਜੀ ਮਾਈ ਵੇਖੀ ਤੱਕੀ ਇਹ ਚੋਈ ਇਹ ਘਰ ਤਸੱਲੀ ਕੀਤੀ ਹੈ ਤੇ ਤਾਂ ਇਸ ਮਾਈ ਦੀ ਗੱਲ ਪੇ ਕਰਨੇ ਆ ਜੀ ਬਿਲਕੁਲ ਤੇ ਅੱਜ ਮਾਈ ਨੂੰ ਤੀਸਰਾ ਦਿਨ ਨੇ ਠੀਕ ਹੈ ਕੱਢੀ ਦਿੱਤੀ ਸੂ ਮੌਕੇ ਤੇ ਵੀ ਮੱਝੀ ਕੋਲੇ 15 ਕਿਲੋ 16 ਕਿਲੋ 15 ਕਿਲੋ ਬੋਲਾ ਹਾਜ਼ਰ ਮੌਕਿਆ ਮੌਜੂਦ ਤੀਸਰੇ ਦਿਹਾੜੇ 15-16 ਕਿਲੋ ਜਿਹੜਾ ਹੈ ਨਾ ਜਨਾਬ ਇਸ ਮੱਝੀ ਕੋਲੇ ਹਾਜ਼ਰ ਮੌਕਿਆ ਜਿਹੜਾ ਵੀ ਇਹ ਮੌਜੂਦ ਹੈ ਤੇ ਫਿਰ ਮਾਸ਼ਾਅੱਲਾ ਖਾਣ ਦੇ ਲਿਬਾਸ ਜਿਹੜਾ ਹੈ ਨਾ ਝੋਟੀ ਦਾ ਚੈੱਕ ਕਰ ਲੈਣਾ ਮਾਸ਼ਾਅੱਲਾ ਪੁੱਠੇ ਦੀ ਚੜਾਈ ਜਿਹੜਾ ਹੈ ਨਾ ਇਹ ਮੱਝੀ ਦੀ ਕਿੰਨੀ ਹੈ ਮਾਸ਼ਾਅੱਲਾ
दूजे सूआई तेली तो मजे खरीद की थी थी। ठीक हो गया ते दो सूए माई दे चुंगे चोए ने देखे ने तसली की थी जी। आइए समझ ते ता वास्ते पुठे की चढ़ाई जेड़ा ना मैं कहना पुठे की चढ़ाई किन्नी है लिबास की चढ़ाई किन्नी है एड्डी मझ होके आई जे समझ वखी लभ्या ने मझ किड्डी वड्डी है जी बिलकुल इधर वेखो ने वखी वाले भी ध्यान मारो सारिया मजा दया पूछलिया जी बिलकुल पूछल बिलकुल बरीक हो बन गया जी। लाल जी जान किसी भरा नु पसंद आवे ना मज ए किन्ने दी मज जेड़ा ना तुसा दे सकनी है ए भाई पता जे की है जी अपने ने पिंडी वाले चाचे नजीर अली ठीक है थोड़ी जिनी गल बात उन्होंने नाल पी चलदी है ठीक है जे उन्हें ले ली ते फाबिया ना ले ते इंशाल्लाह आमदी वीडियो दे विच मज चवां दे भी ठीक है ते मजी दा मुल भी लां दे ते दुध भी भरावां नूं आखां दे ए मौके ते हुण आए जी ठीक आके पूरा कर लो जी। फिर अज भी किसे भरा नूं पसंद आवे सवेरे शामी टुरावे जेड़ा बोला दस्या मौके ते ओ मजी कोल पूरा 15-16 किलो जेड़ा ना हाजर मौके आके पूरा कर लेना ते इंशाल्लाह ए मज होवेगी जेड़ी चैल ए मज जेड़ी है विक्की ए कॉल मज जा खोलो जी एक बारी मज जेड़ा ना बहा छोड़ो फिर जेड़ा ना ये वीडियो करांगे लो जी भाई ए फिर ए दूजीयां मजा ते छे जेड़ियां ने ना ए तकासड़ियां ने के नंबर 7 दे जेड़ी विक्की है ना ए केडी जगह ते जानी छोटी भाई पिंडी जानी जे खन्ने पुल ते ठीक है एथों ना पिछे शादी वाला दा ये लाला अकरम ना आयो ते ए भाई अकरम भाई मानत अज आके लै जाते अज पेशा नहीं जी ठीक हो गया। लो जी भाई अकरम जनाब खन्ने पुल दे जेड़ा ना रावल पिंडी जनाब जानी अम्मा जेड़ी है ना नंबर 7 ते जेड़ा है ना ਵਿਖਾਈਏ ਅੱਜ ਦੀ ਵੀਡੀਓ ਦੀ ਆਖਰੀ ਜਿਹੜਾ ਲੋ ਜੀ ਭਾਈ ਕੁਛ ਚਿਹਰ ਇਹ ਪੰਜਾਂ ਦਾ ਮੁੱਲ ਲਾ ਛੱਡਿਆ ਛੇਵੀਂ ਜਿਹੜੀ ਇਹਨੂੰ ਧੱਕਾ ਛੱਡੀ ਹੈ ਸੱਤਵੀਂ ਜਿਹੜੀ ਇਹਨੂੰ ਵਿੱਕੀ ਤੇ ਉਹ ਵੀ ਜਿਹੜਾ ਇਹਨੂੰ ਦੱਸ ਛੱਡੀ ਹੈ ਜਿਹੜੀ ਜਿਹੜੀ ਕਿਸੇ ਭਰਾ ਨੂੰ ਪਸੰਦ ਆਈ ਨਾ ਮੈਂ ਕਹਿੰਦਾ ਇਨਸ਼ਾਅੱਲਾ ਹੁਕਮ ਅੱਲਾ ਦੇ ਨਾ ਭਰਾ ਮੇਰੀਆਂ ਮਜਾ ਨਹੀਂ ਜੋ ਵੀ ਸਿਆਣਾ ਨੇ ਨਸਲ ਜ਼ਾਤ ਵੀ ਸਿਆਣਾ ਨਾ ਜੀ ਤੇ ਜੋ ਜੋ ਜਿਹੜਾ ਜਿਹੜੇ ਭਰਾ ਖੜੀਆਂ ਨਾ ਚੋਈਆਂ ਤੇ ਇਨਸ਼ਾਅੱਲਾ ਹੁਕਮ ਅੱਲਾ ਦੇ ਨਾਲ ਚੰਗੀਆਂ ਲਫ਼ਜ਼ਾਂ ਚ ਯਾਦ ਕਰੇਗਾ ਲੋ ਜੀ ਬਲਾਲ ਬਾਉ ਜਿਹੜਾ ਨੇ ਇੱਕ ਵਾਰੀ ਇੱਥੇ ਨੰਬਰ 3 ਜਿਹੜੀ ਹੈ ਨਾ ਇਹ ਭਾਈਆ ਜੀ ਥੋੜਾ ਜਿਨਾ ਉਰਾ ਹੋ ਕੇ ਮਾਇਆ ਖਾਣ ਤੇ ਪਾਵਰਫੁਲ ਬਹਾਰ ਗਾੜੀ ਜ਼ਾਰ ਮਾਜ ਵੇ ਖੜੀ ਤੇ ਜ਼ਾਰ ਮਾਜ ਚ ਵੱਖਰਾ ਥਾਣਾ ਵੇਦਾ ਜੀ ਬਿਲਕੁਲ ਸਾਰੀਆਂ ਮਜਾਂ ਨੂੰ ਇੰਜ ਦਾ ਥਾਣ ਨਹੀਂ ਲੱਗਦਾ ਜੀ ਫਿਰ ਗਾੜੀ ਵੀ ਔਰ ਪਛਾੜੀ ਵੀ ਜਿਹੜਾ ਹੈ ਨਾ ਮੈਂ ਕਹਿੰਦਾ ਇੱਕ ਦੂਜੇ ਤੋਂ ਸਵਾਇ ਤੋਂ ਸਵਾਇਆ ਮਣ ਜੀ ਬਿਲਕੁਲ ਜੀ ਲੋ ਜੀ ਜਿਹੜੀ ਜਿਹੜੀ ਕਿਸੇ ਭਰਾ ਨੂੰ ਪਸੰਦ ਆਵੇ ਨਾ ਭਾਈ ਗੁਰਚੇਰ ਨਾਲ ਰਾਬਤਾ ਕਰਕੇ ਆਪਣਾ ਸੌਦਾ ਜਿਹੜਾ ਜੀ ਫੈਨ ਕਰ ਲੈਣਾ ਬਲਾਲ ਇੱਕ ਵਾਰੀ ਜੀਆਂ ਨੂੰ ਕੈਮਰਾ ਮਾਰ ਕੇ ਨਾ ਆ ਜਾਣਾ ਫਿਰ ਨਾਰਾ ਜਿਹੜਾ ਹੈ ਨਾ ਤੇ ਮਾਰਨਾ ਜੀ ਉਮੀਦ ਕਰਾਂਗੇ ਇਨਸ਼ਾਅੱਲਾ ਭਰਾਵਾਂ ਨੂੰ ਵੀਡੀਓ ਪਸੰਦ ਆਵੇਗੀ ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ ਤੇ ਇਸ ਵੀਡੀਓ ਦੇ ਨਾਲ ਦਿਓ ਇਜਾਜ਼ਤ ਇਨਸ਼ਾਅੱਲਾ ਅਗਲੇ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੇ ਨਾਰਾ ਮਾਰਨਾ ਜੀ ਪਾਕਿਸਤਾਨ ਜ਼ਿੰਦਾਬਾਦ ਪਾਕਿਸਤਾਨ ਜ਼ਿੰਦਾਬਾਦ।